लर्न पंजाबी विद जगजीत सर। इस चैनल विच आप सब दा एक बार फिर स्वागत है। इस तो पहला वीडियो आप जी देखो, मैं आपनूं बेनती करदा हाँ कि नवीं वीडियो समय सिर प्राप्त करने लई साडे चैनल नूं सबसक्राइब करो, नाल ही बैल आइकॉन दे बटन नूं दबाओ। जेकर वीडियो आपनूं पसंद आए तो लाइक करो, इस वीडियो नूं होरां नाल वध तों वध शेयर करो। लर्न पंजाबी विद जगजीत सर। इस चैनल के सारे विद्यार्थियों विशेष करके 11वीं के विद्यार्थियों का असी स्वागत करते हैं। आज साडा अगला वीडियो है, अगला लैक्चर है, वो साडा 11वीं जमात लई वार्तक रिश्मा पुस्तक विचों है, जिस विच लेखां दी लड़ी है। उस विच 6 लेख ने, उन्हां विचों जो साडा दूसरा लेख है प्रिंसीपल तेजा सिंह का लिखिया, हसना ते कूकणा। हसना ते कुकणा मनुखी सुभा दे बेसिक गुण ने। जो बंदा बहुत खुश हुंदा है जां अपनी प्रसन्नता जाहर करना चाहता है तो किस तरह बहुत उच्ची हस के, बड़ा उच्ची हासा हस के और बड़ा उच्ची बोल के ते किसी नूं सद के बुला के वो अपनी खुशी का इजहार करता है। परंतु लेखक कहना चाहता है भी यह जो इन्ना वधिया गुण है जिस नाल साडा शरीर खुलदा है, साडे फेफड़े मजबूत हुंदे ने, जिस नाल असीं अपने प्यार दा इजहार दूसरों तक कर सकते हैं, तो ऐसा जो गुण है उसनों आधुनिक समय की मार ने साडे तो खो लिया है। इस करके जो लोग ने हुण उच्ची हसना, उच्ची बोलना और किसी कूक मार के, चीक मार के बुलाना, इस गल नूं गवारपन की निशानी, पिछड़ेपन की और अनपढ़ता की निशानी मनते हैं। परंतु उसका कहना है कि यह साडे सुभा का मूल गुण है और साडे स्ट्रैस नूं दूर करता। इस विच भी लिखा लाइक लेख विच भई उच्चा हसण वाला अपनी खुशी का संचार दूजे लोगों तक बड़े सहजे कर देता है। जो असं देखते हाँ व्हाट्सएप पर कई वीडियोज़ आदि हैं भी बंदे रेलगड्डी, ट्रेन में बड़े उदास बैठे, बाहर की कोई वीडियो मैं देखी सी, उस एक बंदा अपनी मैगजीन खोल के एवं खिड़खिड़ा के हसदा है, दूजे उस वाल पहले शक दी या बड़ी हीन भावना देखते हैं। जो बच्चा, जो बंदा हसना शुरू करता है वो नाल का बंदा हस पाता है, पहले मुस्कुराते हैं फिर हसते हैं, उस तो बाद हौली हौली जो मुस्कुराहट का वायरस है ना वो सारे उस इलाके विच, उस ट्रेन विच फैलता है और फिर सारी ट्रेन के सारे जो मुसाफर ने वो सारे खिड़खिड़ा के हसते हैं। इस तरह वो जो स्ट्रैस विच बैठे सी, जो मौन बैठे सी, जो एकदम उदासी विच अपने ख्यालों विच गुम सी, एक बंदे दे हासे करके वो जो सारा सैड माहौल से वो सारा खुशनुमा हो जाता है। इस करके जो प्रिंसीपल तेजा सिंह ने हसण ते कूकण जो मनुख दा वो लखां हजारां सालां पुराने दे इतिहास विच खुशी जाहर करन दा एकमात्र तरीका है, उसदे पतन, उसदे विलोप, उसदे गायब होण ते वो रंज, वो अफसोस प्रकट करता है। लो जी असी इस चैप्टर दा टैक्सट मूल पाठ पढ़ते हैं। प्रिंसीपल तेजा सिंह लिखते हैं, ज्यों ज्यों तहजीब, नवी तहजीब बढ़ रही है, नहीं नवे एटीकेट्स बढ़ रहे हैं, खुशी के पुराने ढंग भी बदल रहे हैं। दिल की खुशी मूँह नाल जाहर करन दे बहुत सादे दो तरीके होंदे सन, खिड़खिड़ा के हसना, बहुत हासा जोर दी हसना, और दूजा उच्चा कूकना, यानी किसी नूं चीक मार के बहुत जोर दी कूक के बुलाना, उसनूं कूकना कहिंदे। पर नवी रोशनी वाले आधुनिक लोकां इन्हां दोहां तों कन्नी कतराउंदे ने। दूसरे पैरे विच लिखा है, जब दिल विच खुशी की तरंग आई तो सीधे साधे लोग जोर नाल वाछा खोल के, यदा मतलब एबो जो होंठ है नू खोल के, वाछा खोल के नहीं पूरा मूँह खोल के हसना, वाछा खोल के खह खह करके हसते सन, जिस दे नाल फेफड़ियां की खूब कसरत होंदी सी, सगो सारा जुस्सा, पूरा शरीर हिल जाता सी हसन नाल, मूँह ते त्रेली यानी पसीना आ जाता सी, वेखण ते सुनण वाले की तबीयत भी एकदम हरी साफ हो जाती सी, अते खड़ोते मन विच एक लहर जी फिर जिहड़ा उदास इकला मन है, दूजे नूं हसदे देख के, खुल के हसदे देख के उसदे मन विच खुशी की लहर दौड़ जाती है। एक दा हासा सारी संगत यानी सारी आले दुआले नूं खुशी का हुलारा दे जांदा, लहर दे जांदा है। पर इहो जिहा हासा अजकल बदतमीजी, बेतमीजी ते गवारपुणे की निशानी समझा जांदा है, क्योंकि समा बदल गया है, शहरीपन ज़्यादा आ चुका है, उच्चा हसना, किसी नूं कूक के बुलाना उन्हें गवारपना समझा जाता है। जे स्कूल विच किसे मुंडे नूं खुल के हासा आ जाए तो मास्टर झट्टे बोल पैंदा, ओए हिणकदा क्यों है, हिणकना घोड़े दे बोलन नूं कहिंदे, ओह कहिंदा ओए हिणकदा क्यों है मास्टर, तुहानूं इह पता नहीं, हिणकना ते हसना इक्को शब्द है, जिस तरह घोड़ा अपनी खुशी हिण हिणा के जाहर करदा है उस तरह बंदा अपनी खुशी हस के जाहर करदा है। दफ्तर कचहरियों में अफसर लोग हस में बड़ी गुस्ताखी ख्याल करते हैं, जे किसी जज के सामने कोई बंदा हस पवे तो उन्हें लिखती तौर पर सज़ा मिल जाती है, क्योंकि हसना और कूकना कचहरियाँ दफ्तर बड़े माड़ी समझा जाता, माड़ी गल।
ਇਹ ਵੇਖਿਆ ਜਾਂਦਾ ਬਹੁਤਾ ਹਾਸਾ ਬਚਪਨ ਦੇ ਜਵਾਨੀ ਵਿੱਚ ਆਉਂਦਾ। ਹੁਣ ਜਿਹੜਾ ਲੇਖਕ ਹੈ ਪ੍ਰਿੰਸੀਪਲ ਤੇਜਾ ਸਿੰਘ ਉਹ ਕਹਿਣਾ ਚਾਹੁੰਦੇ ਨੇ ਵੀ ਬਚਪਨ ਤੋਂ ਔਰ ਜਵਾਨੀ ਇਹ ਹਾਸੇ ਦੇ ਦੋ ਜਿਹੜੀਆਂ ਅਵਸਥਾ ਨੇ। ਬੰਦਾ ਜਦੋਂ ਬਚਪਨ 'ਚ ਹੁੰਦਾ ਜਵਾਨੀ 'ਚ ਹੁੰਦਾ ਬਹੁਤ ਹੱਸਦਾ, ਖੁੱਲ੍ਹ ਕੇ ਹੱਸਦਾ, ਆਪਣੇ ਸਾਥੀਆਂ ਨੂੰ ਆਪਣੀ ਖੁਸ਼ੀ ਸ਼ੇਅਰ ਕਰਦਾ। ਫਿਰ ਜਿਉਂ ਜਿਉਂ ਉਮਰ ਵੱਧਦੀ ਜਾਂਦੀ ਹੈ ਮੂੰਹ 'ਤੇ ਝੁਰੜੀਆਂ ਆਉਣ ਲੱਗਦੀਆਂ ਨੇ, ਤਿਉਂ ਤਿਉਂ ਹੜਵਾਇਆਂ ਦੇ ਪੇਚ ਢਿੱਲੇ ਪੈ ਜਾਂਦੇ ਨੇ। ਹਾਬੜਾਂ ਯਾਨੀ ਇਹ ਜੋ ਪੇਚ ਨੇ ਨਾ, ਜੋ ਜੌ ਨੇ ਸਾਡੇ ਜਬੜੇ ਨੇ, ਇਹ ਕਹਿੰਦੇ ਢਿੱਲੇ ਪੈ ਜਾਂਦੇ, ਬੰਦਾ ਫਿਰ ਇੰਨੇ ਖੁੱਲ੍ਹ ਕੇ ਹੱਸ ਨਹੀਂ ਸਕਦਾ। ਹੜਵਾਠਿਆਂ ਦੇ ਪੇਚ ਢਿੱਲੇ ਪੈਂਦੇ ਨੇ, ਹਾਸੇ ਦੀ ਥਾਂ ਮੁਸਕਰਾਹਟ ਫੜ ਲੈਂਦੀ ਹੈ, ਬੰਦਾ ਖੁੱਲ੍ਹ ਕੇ ਹੱਸ ਨਹੀਂ ਸਕਦਾ, ਮੂੰਹ ਪੂਰਾ ਖੁੱਲ੍ਹਦਾ ਨਹੀਂ ਹੈ, ਬੁਢਾਪੇ 'ਚ ਕਮਜ਼ੋਰੀ ਆ ਗਈ, ਫਿਰ ਕਹਿੰਦੇ ਉਹ ਫਿਰ ਬੰਦਾ ਮੁਸਕਰਾਉਂਦਾ। ਜਿਵੇਂ ਸਮੁੰਦਰ ਦੇ ਵਿਚਕਾਰ ਬੜੀਆਂ ਵੱਡੀਆਂ ਛੂਕ ਦੀਆਂ ਲਹਿਰਾਂ ਦੇ ਉਛਾਲੇ ਆਉਂਦੇ ਨੇ, ਪਰ ਕੰਢੇ ਕੋਲ ਕਿਨਾਰੇ ਕੋਲ ਆ ਕੇ ਉਹ ਉਛਾਲੇ ਕੇਵਲ ਨਿੱਕੀਆਂ ਜਿੱਕੀਆਂ ਪਾਣੀ ਦੀਆਂ ਵੱਟਾਂ ਜਿਹੇ ਰਹਿ ਜਾਂਦੇ ਨੇ। ਤਿਉਂ ਮਨੁੱਖ ਜਵਾਨੀ ਵਿੱਚ ਗੱਜ ਕੇ ਹੱਸਦਾ, ਪਰ ਜਿਉਂ ਜਿਉਂ ਉਸਦੀ ਉਮਰ ਮੌਤ ਦੇ ਕੰਢੇ 'ਤੇ ਮੌਤ ਦੇ ਕਿਨਾਰੇ ਵੱਲ ਆਉਂਦੀ ਹੈ ਨਾ, ਤਿਉਂ ਤਿਉਂ ਮਾੜੇ ਮਾੜੇ ਵੱਟ ਯਾਨੀ ਮੁਸਕਰਾਉਣਾ ਜਿਹਾ ਰਹਿ ਜਾਂਦਾ। ਸੰਸਾਰ ਦੇ ਇਤਿਹਾਸ ਵਿੱਚ ਵੀ ਸ਼ੁਰੂ ਵਿੱਚ ਹਾਸਾ ਵਧੇਰੇ ਸੀ, ਜਿੱਦਾਂ ਅਸੀਂ ਦੇਖਦੇ ਹਾਂ ਜੋ ਪੁਰਾਤਨ ਲੋਕ ਨੇ, ਜੋ ਪਿਛਲੇ ਲੋਕ ਨੇ, ਉਹ ਖੁੱਲ੍ਹ ਕੇ ਹੱਸਦੇ ਸੀ, ਖੁੱਲ੍ਹ ਕੇ ਆਪਣੀ ਆਵਾਜ਼ ਕੱਢਦੇ ਸੀ। ਪਰ ਸ਼ੁਰੂ ਵਿੱਚ ਇਹ ਹਾਸਾ ਖੁੱਲ੍ਹ ਕੇ ਸੀ, ਵਧੇਰੇ ਸੀ, ਪਰ ਹੁਣ ਜਿਉਂ ਜਿਉਂ ਸਮਾਂ ਗੁਜ਼ਰਦਾ, ਮਾਡਰਨ ਹੁੰਦਾ ਜਾਂਦਾ, ਤਿਉਂ ਤਿਉਂ ਹਾਸੇ ਦੀ ਥਾਂ ਕੇਵਲ ਮੁਸਕਰਾਉਣਾ ਰਹਿ ਜਾਂਦਾ। ਲੋਕ ਪਾਰਟੀਆਂ 'ਤੇ ਮਿਲਦੇ ਨੇ ਤਾਂ ਮੁਸਕਰਾਉਂਦੇ ਨੇ, ਸਗੋਂ ਮੁਸਕਰਾਉਣਾ ਇੰਨਾ ਵੱਧ ਗਿਆ, ਸਮਾਈਲਿੰਗ ਇੰਨੀ ਵੱਧ ਗਈ ਹੈ ਕਿ ਬਹੁਤ ਸਾਰਾ ਤਾਂ ਦੰਭ ਯਾਨੀ ਪਖੰਡ ਯਾਨੀ ਦਿਖਾਵਾ ਹੁੰਦਾ ਅੰਦਰ। ਜਿੱਦਾਂ ਅਸੀਂ ਕਈ ਆਫਿਸਿਸ ਵੀ ਦੇਖਦੇ ਹਾਂ, ਜਾਂ ਏਅਰਲਾਈਨਸ ਵੀ ਦੇਖਦੇ ਹਾਂ, ਜਾਂ ਜਦੋਂ ਅਸੀਂ ਬਿਊਟੀ ਕੰਟੈਸਟ ਵੀ ਜਦੋਂ ਦੇਖਦੇ ਹਾਂ, ਤਾਂ ਉੱਥੇ ਜੋ ਵੀ ਬੰਦੇ ਉੱਥੇ ਲੱਗੇ ਆ, ਜੋ ਵੀ ਲੇਡੀਜ਼ ਹੁੰਦੇ ਨੇ, ਉਹਨਾਂ ਦਾ ਕੰਮ ਸਿਰਫ ਮੁਸਕਰਾਉਣਾ ਹੈ। ਮੁਸਕਰਾਉਣਾ ਇੱਦਾਂ ਦਾ ਵੀ ਉਹਦੇ ਪਤਾ ਲੱਗਦੇ ਇਹ ਪਖੰਡ ਹੈ, ਇਹ ਦਿਖਾਵਾ ਹੈ, ਇਹ ਸਿਰਫ ਦੂਜੇ ਨੂੰ ਇੱਕ ਫੋਰਮੈਲਿਟੀ ਦੇ ਤੌਰ 'ਤੇ ਪ੍ਰਸੰਨ ਹੋਣ ਦਾ ਦਿਖਾਉਣ ਲਈ ਹੈ। ਦਰਅਸਲ ਅੰਦਰੋਂ ਜਿਹੜੇ ਆ ਉਹ ਖੁਸ਼ੀ ਜ਼ਾਹਰ ਨਹੀਂ ਹੁੰਦੀ। ਇੱਕ ਵਾਰ ਬੜੇ ਚਿਰ ਪਹਿਲਾਂ ਹਿੰਦੁਸਤਾਨ ਦੀ ਇੱਕ ਲੜਕੀ ਜਿਹੜੀ ਸੀ ਨਾ, ਉਹ ਬਿਊਟੀ ਕੰਟੈਸਟ 'ਚ ਫਸਟ ਆਈ, ਅਤੇ ਉਹਦੇ ਬਾਰੇ ਇੱਕ ਹਾਸ ਵਿੰਗ ਵਾਲੇ ਲੇਖਕ ਨੇ ਲਿਖਿਆ ਵੀ ਜੇ ਮਾੜਾ ਜਿਹਾ ਮੁਸਕਰਾਉਣਾ ਘੱਟ ਕਰੇ ਨਾ, ਤਾਂ ਮੈਂ ਦੇਖਾਂ ਵੀ ਕਿੰਨੀ ਕੁ ਸੋਹਣੀ ਲੱਗਦੀ ਹੈ, ਜਿਹੜਾ ਇਸ ਨੂੰ ਜਿਹੜਾ ਪ੍ਰਾਈਜ਼ ਮਿਲ ਰਿਹਾ, ਇਸ ਨੂੰ ਫਸਟ ਪ੍ਰਾਈਜ਼, ਫਸਟ ਪੋਜੀਸ਼ਨ, ਜਾਂ ਮਿਸ ਬਿਊਟੀ ਜਾਂ ਮਿਸ ਵਰਲਡ ਕਿਹਾ ਜਾ ਰਿਹਾ। ਘੱਟੋ ਘੱਟ ਥੋੜ੍ਹਾ ਹੱਸਣਾ ਬੰਦ ਕਰੇ, ਕਿਉਂਕਿ ਉੱਥੇ ਹੱਸਣਾ ਇਸ ਤਰ੍ਹਾਂ ਸਿਖਾਇਆ ਜਾਂਦਾ ਵੀ ਬਨਾਵਟੀ ਹਾਸਾ, ਤਾਂ ਕਿ ਜਿਹੜੀ ਬੰਦੇ ਦੀ ਅਸਲੀ ਹਾਸਾ, ਅਸਲੀ ਸੁੰਦਰਤਾ ਉਹ ਛੁੱਪ ਜਾਏ। ਅਤੇ ਇਸ ਕਰਕੇ ਜੋ ਮੁਸਕਰਾਹਟ ਹੈ ਉਹ ਦੰਭ ਲੱਗਦਾ, ਉਹ ਦਿਖਾਵਾ ਲੱਗਦਾ। ਦਿਲੋਂ ਭਾਵੇਂ ਆਦਮੀ ਕੁੜਦਾ ਹੀ ਹੋਵੇ, ਪਰ ਮਿਲਣ ਵੇਲੇ ਇਉਂ ਦੰਦੀਆਂ ਕੱਢ ਕੇ ਮਿਲਦਾ ਹੈ ਕਿ ਸਿੱਧੇ ਸਾਦੇ ਆਦਮੀ ਨੂੰ ਦੇਖ ਕੇ ਹਾਸਾ ਆ ਜਾਂਦਾ ਹੈ, ਪਰ ਵਿਚਾਰਾ ਆਸ ਪਾਸ ਦੇਖ ਕੇ ਡਰਦਿਆਂ ਮਾਰੇ ਆਵਾਜ਼ ਹੀ ਨਹੀਂ ਕਰਦਾ, ਕਿਤੇ ਲੋਕ ਉਹਨੂੰ ਮੂਰਖ ਨਾ ਸਮਝਣ। ਪਾਰਟੀਆਂ ਵਿੱਚ ਤਾਂ ਭਲਾ ਬਹੁਤ ਆਦਮੀ ਹੁੰਦੇ ਨੇ, ਇਸ ਲਈ ਹੱਸਣਾ ਮਨਾ ਹੀ ਸਹੀ, ਪਰ ਅਨਰਥ ਇਹ ਹੈ, ਮਾੜੀ ਗੱਲ ਇਹ ਹੈ, ਬਾਹਰ ਬਾਜ਼ਾਰਾਂ ਵਿੱਚ, ਰਾਹ ਪੈਂਡੇ ਰਸਤੇ ਵਿੱਚ, ਜਿੱਥੇ ਦੋ ਸੱਜਣ ਆਪਣੇ ਮਿੱਤਰ ਬੇਲੀ ਹੀ ਮਿਲਣ, ਉੱਥੇ ਵੀ ਖਿੜਖਿੜਾ ਕੇ ਹੱਸਣੋਂ ਰੁਕਦੇ ਨੇ, ਯਾਨੀ ਕਿਤੇ ਇਕਾਂਤ ਵਿੱਚ ਇਕੱਲੇ ਵਿੱਚ ਦੋ ਸਾਥੀ ਮਿਲਦੇ ਨੇ ਅਤੇ ਉਹ ਵੀ ਹੱਸਣ ਤੋਂ ਗੁਰੇਜ਼ ਕਰਦੇ ਆ, ਉਹ ਵੀ ਕਿਉਂਕਿ ਕਿਤੇ ਕੋਈ ਮੂਰਖ ਨਾ, ਕਿਤੇ ਕੋਈ ਗਵਾਰ ਨਾ ਕਹਿ ਦੇਵੇ। ਇਸ ਕਰਕੇ ਇਸੇ ਦੋ ਕਾਰਨ ਹਨ, ਇੱਕ ਇਹ ਕਿ ਲੋਕਾਂ ਦੇ ਦਿਮਾਗ ਇਤਨੇ ਕਮਜ਼ੋਰ ਹੋ ਗਏ, ਇਹਦੇ ਕਾਰਨ ਦੱਸਦਾ ਹੈ ਵੀ ਅੱਜ ਕੱਲ੍ਹ ਦੇ ਮਾਡਰਨ ਆਧੁਨਿਕ ਲੋਕਾਂ ਦੇ ਵਿੱਚ ਦਿਮਾਗ ਇੰਨੇ ਕਮਜ਼ੋਰ ਹੋ ਗਿਆ ਹੈ ਕਿ ਉੱਚੀ ਆਵਾਜ਼ ਸਹਿ ਨਹੀਂ ਸਕਦੇ। ਦੂਜਾ ਇਹ ਕਿ ਮੁਸਕਰਾਉਣਾ ਹੁਣ ਸਿਆਣਪ ਦੀ, ਸਮਝਦਾਰੀ ਦੀ ਨਿਸ਼ਾਨੀ ਮੰਨੀ ਜਾਂਦੀ ਹੈ, ਹੱਸਣਾ ਗਵਾਰਪਣੇ ਦੀ। ਹੁਣ ਇੱਥੇ ਲਿਖਦੇ ਆ, ਜਦ ਗੁਰੂ ਨਾਨਕ ਸਾਹਿਬ ਨੇ ਉਹਨਾਂ ਨੂੰ ਉਹਨਾਂ ਦਾ ਭਨਵਈਆ ਭਾਈ ਜੈ ਰਾਮ ਲੋਧੀ ਨਵਾਬ ਪਾਸ ਨੌਕਰੀ ਲਈ ਲਿਆਇਆ, ਤਾਂ ਸਾਖੀ ਵਿੱਚ ਲਿਖਿਆ ਗੁਰੂ ਜੀ ਮੁਸਕਰਾਏ। ਇਹ ਵੇਖ ਕੇ ਨਵਾਬ ਕਹਿਣ ਲੱਗਾ ਨਾਨਕ ਭਲਾ ਅਤੇ ਸਿਆਣਾ ਮਲੂਮ ਹੁੰਦਾ ਨਹੀਂ ਜਿਹੜਾ ਨਵਾਬ ਹੈ, ਕਿਉਂਕਿ ਗੁਰੂ ਸਾਹਿਬ ਮੁਸਕਰਾਏ ਹੱਸੇ ਨਹੀਂ, ਇਸ ਕਰਕੇ ਕਹਿੰਦਾ ਵੀ ਇਹ ਭਲਾ ਅਤੇ ਸਿਆਣਾ ਮਹਿਸੂਸ ਹੁੰਦਾ। ਹੋਰ ਵੀ ਵੱਡੇ ਵੱਡੇ ਪੀਰ ਪੈਗੰਬਰ ਲੋਕਾਂ ਦੀ ਮੂਰਖਤਾ ਨੂੰ ਵੇਖ ਕੇ ਜਾਂ ਮਨ ਦੀਆਂ ਡੂੰਘਾਈਆਂ ਤੋਂ ਨਿਕਲੇ ਗੁੱਝੇ ਵਿਕਾਸ ਕਰਕੇ, ਵਿਕਾਸ ਕਹਿੰਦੇ ਪ੍ਰਸੰਨਤਾ, ਅੰਦਰਲੀ ਪ੍ਰਸੰਨਤਾ ਕਰਕੇ ਕੇਵਲ ਮੁਸਕਰਾਉਂਦੇ ਦੱਸੇ ਗਏ ਹਨ। ਇਸ ਲਈ ਲੋਕ ਵੀ ਹੁਣ ਆਪਣੇ ਆਪ ਨੂੰ ਸਿਆਣਾ ਅਤੇ ਗੰਭੀਰ ਖਵਾਉਣ ਦੇ ਚਾਅ ਵਿੱਚ ਮੁਸਕਰਾਹਟ ਦੀ, ਮੁਸਕਰਾਉਣ ਦੀ ਆਦਤ ਪਾ ਰਹੇ ਨੇ। ਕੋਈ ਦਿਨ ਆਵੇਗਾ ਹਾਸਾ ਸੰਸਾਰ ਤੋਂ ਬਿਲਕੁਲ ਲੋਪ ਹੋ ਜਾਏ, ਕਿਉਂਕਿ ਲੋਕ ਇੰਨੇ ਮਾਡਰਨ ਹੋ ਜਾਣਗੇ। ਇਹ ਜੋ ਕੁਦਰਤ ਦੀ ਨਿਆਮਤ ਹੈ, ਕੁਦਰਤ ਦੀ ਸੌਗਾਤ ਹੈ, ਬਹੁਤ ਜ਼ੋਰ ਦੀ ਹੱਸਣਾ ਔਰ ਬਹੁਤ ਜ਼ੋਰ ਦੀ ਕੂਕਣਾ, ਇਹ ਸੰਸਾਰ ਵਿੱਚੋਂ ਗਾਇਬ ਹੋ ਜਾਏਗਾ। ਇਸ ਦੇ ਨਾਲ ਸਾਡੀ ਰਹਿਣੀ ਬਹਿਣੀ ਅਤੇ ਸਾਹਿਤ ਵਿੱਚੋਂ ਉੱਚੀ ਉੱਚੀ ਹਸਾਉਣ ਵਾਲੇ ਠੱਠੇ ਅਤੇ ਮਖੌਲ ਵੀ ਉੱਡ ਰਹੇ ਹਨ। ਵੀ ਅਸੀਂ ਪੰਜਾਬੀ ਲੋਕ ਸਾਹਿਤ ਵਿੱਚ ਅਸੀਂ ਸਿੱਠਣੀਆਂ ਦੀ ਗੱਲ ਕਰਦੇ ਹਾਂ ਜਾਂ ਭੰਡ ਮਰਾਸੀਆਂ ਨੇ ਨਕਲਾਂ ਦੀਆਂ ਗੱਲ ਕਰਦੇ ਹਾਂ, ਜਿਹਨੂੰ ਦੇਖ ਕੇ ਲੋਕ ਉਹ ਜ਼ੋਰ ਜ਼ੋਰ ਦੀ ਹੱਸਦੇ ਨੇ, ਹੁਣ ਕਹਿੰਦੇ ਆਉਣ ਵਾਲੇ ਸਮੇਂ ਵਿੱਚ ਹੱਸੇ ਠੱਠੇ ਔਰ ਮਜ਼ਾਕ ਗਾਇਬ ਹੋ ਜਾਣਗੇ, ਨਿਰੀਆਂ ਬਰੀਕ ਬਰੀਕ ਮੁਸਕਰਾਉਣ ਵਾਲੀਆਂ ਗੱਲਾਂ ਰਹਿ ਜਾਣਗੀਆਂ। ਹੁਣ ਦੇਖੋ ਅੱਜ ਕੱਲ੍ਹ ਦੇ ਸਮੇਂ ਵਿੱਚ ਇਹ
ਜਿਹੜੀ ਹਾਸਾ ਔਰ ਕੁੱਕਣਾ ਇੰਨਾ ਗਾਇਬ ਹੋ ਚੁੱਕਿਆ ਕਿ ਲੋਕ ਤਰਸ ਗਏ ਨੇ। ਟੀ ਵੀ ਵਿੱਚ ਇਸ ਤਰ੍ਹਾਂ ਦੇ ਸੀਰੀਅਲ ਆਉਂਦੇ ਜਿਨ੍ਹਾਂ 'ਚ ਰੋਣ ਧੋਣੀ ਭਰਿਆ ਹੁੰਦਾ ਔਰ ਜਿਨ੍ਹਾਂ ਵਿੱਚ ਸਿਰਫ ਮੁਸਕਰਾਹਟਾਂ ਹੁੰਦੀਆਂ ਨੇ। ਇਸ ਕਰਕੇ ਜੋ ਆਮ ਲੋਕ ਨੇ ਨਾ ਉਹ ਕਪਿਲ ਦਾ ਸ਼ੋਅ ਦੇਖਦੇ, ਕਿਉਂਕਿ ਕਪਿਲ ਦਾ ਸ਼ੋਅ ਲੋਕ ਇੱਕਦਮ ਖੁਸ਼ ਹੋ ਕੇ ਦੇਖਦੇ ਆ, ਉਹਨਾਂ ਦੀਆਂ ਵਾਛਾਂ ਖਿਲ ਜਾਂਦੀਆਂ, ਉਹਨਾਂ ਦੇ ਅੰਦਰ ਪੂਰੀ ਜਿਹੜੀ ਬੋਡੀ ਹੈ ਹਿੱਲ ਜਾਂਦੀ ਹੈ ਔਰ ਉਹਨਾਂ ਨੂੰ ਇੱਕ ਦੀ ਮੁਸਕਰਾਹਟ ਹੋਵੇ, ਸੈਂਕੜਿਆਂ ਦੀ ਮੁਸਕਰਾ, ਸੈਂਕੜਿਆਂ ਦੀ ਨਹੀਂ ਲੱਖਾਂ ਕਰੋੜਾਂ ਲੋਕ ਜੋ ਟੀ ਵੀ ਨੂੰ ਦੇਖ ਰਹੇ ਨੇ ਘਰਾਂ ਵਿੱਚ ਬੈਠ ਕੇ, ਉਹ ਵੀ ਇੰਨੇ ਜ਼ੋਰ ਦੀ ਹੱਸਦੇ ਹੈ, ਉਹਨਾਂ ਦਾ ਸਟ੍ਰੈਸ ਘੱਟ ਹੁੰਦਾ। ਇਸ ਕਰਕੇ ਹੱਸਣਾ ਔਰ ਕੂਕਣਾ ਭਾਵੇਂ ਗਵਾਰਪਣ ਦੀ ਨਿਸ਼ਾਨੀ ਸਮਝੇ ਜਾਂਦੇ ਨੇ, ਪਰ ਮਨੁੱਖੀ ਮਨ ਦੀ ਸ਼ਾਂਤੀ ਵਾਸਤੇ ਹੱਸਣਾ ਕੂਕਣਾ ਔਰ ਠੱਠੇ ਮਾਰ ਕੇ ਹੱਸਣਾ ਇਹ ਬਹੁਤ ਜ਼ਰੂਰੀ ਹੈ। ਔਰ ਆਉਣ ਵਾਲੇ ਸਮੇਂ ਵਿੱਚ ਜੋ ਮਨੋਵਿਗਿਆਨੀ ਨੇ, ਸਾਈਕੈਟ੍ਰਿਕ ਲੋਕ ਨੇ, ਉਹ ਬੰਦਿਆਂ ਨੂੰ ਇਹੀ ਜਿਹੜੀ ਨਾ ਦਵਾਈ ਦੱਸਿਆ ਕਰਨਗੇ, ਖੁੱਲ੍ਹ ਕੇ ਹੱਸੋ, ਖੁੱਲ੍ਹ ਕੇ ਕਿਸੇ ਦੇ ਗਲੇ ਲੱਗੋ। ਹੁਣ ਇੱਕ ਵਾਰ ਮੈਨੂੰ ਪਤਾ ਲੱਗਾ ਵੀ ਗੱਲ ਚੱਲ ਰਹੀ ਸੀ ਵੀ ਕਿਸੇ ਡਾਕਟਰ ਨੇ ਆਪਣੇ ਸਟ੍ਰੈਸ ਦੇ ਮਰੀਜ਼ ਨੂੰ ਦਵਾਈ ਦੇਣ ਦੀ ਬਜਾਏ ਉਹਨੂੰ ਕਿਹਾ ਵੀ ਤੂੰ ਦਿਨ 'ਚ 2-3 ਵਾਰ ਕਪਿਲ ਸ਼ੋਅ ਦੇਖਿਆ ਕਰ ਤਾਂ ਤੇਰੀ ਜਿਹੜੀ ਬਿਮਾਰੀ ਠੀਕ ਹੋ ਜਾਏਗੀ। ਔਰ ਬਾਕੀ ਇਹ ਪ੍ਰੈਕਟੀਕਲ ਗੱਲ ਹੈ, ਕਿਉਂਕਿ ਉੱਥੇ ਜ਼ੋਰ ਦੀ ਹੱਸਿਆ, ਜ਼ੋਰ ਦੀ ਕੂਕਿਆ ਜਾਂਦਾ, ਜ਼ੋਰ ਦੀ ਠੱਠੇ ਮਾਰ ਕੇ ਹੱਸਿਆ ਜਾਂਦਾ। ਇਸ ਕਰਕੇ ਜਿਹੜਾ ਠੱਠੇ ਤੋਂ ਖਾਲੀ ਬੰਦਾ, ਇੱਕਦਮ ਕੋਹਰਾ ਬੰਦਾ, ਜਿਸ ਨੂੰ ਪਤਾ ਹੀ ਨਹੀਂ ਹੱਸਣਾ ਕੀ ਹੈ, ਜਿਹੜਾ ਸਟ੍ਰੈਸ ਵੀ ਦੱਬਿਆ ਪਿਆ, ਆਪਣੀ ਟੈਨਸ਼ਨ ਵੀ ਦੱਬਿਆ ਪਿਆ, ਉਸ ਲਈ ਠੱਠੇ ਮਾਰ ਕੇ ਹੱਸਣਾ, ਇੱਕਦਮ ਠਹਾਕੇ ਮਾਰ ਕੇ ਹੱਸਣਾ ਇੱਕ ਦਵਾਈ ਹੈ, ਜਿਹੜੀ ਕਿ ਹੋਰ ਨਾ ਦੁਨੀਆ ਦੀਆਂ ਦਵਾਈਆਂ ਤੋਂ ਬਹੁਤ ਤੇਜ਼ੀ ਨਾਲ ਅਸਰ ਕਰਦੀ ਹੈ। ਇਸ ਕਰਕੇ ਹੱਸਣਾ ਔਰ ਠੱਠੇ ਮਾਰ ਕੇ ਹੱਸਣਾ, ਠਹਾਕੇ ਮਾਰ ਕੇ ਹੱਸਣਾ ਤੁਸੀਂ ਆਪਣੇ ਜੀਵਨ ਵਿੱਚ ਕਦੇ ਨਾ ਛੱਡਣਾ। ਇਹ ਮੇਰੀ ਆਪਣੀ ਜਿਹੜੀ ਹੈ ਉਹ ਵਿਚਾਰ ਹੈ, ਔਰ ਮੈਨੂੰ ਵੀ ਜਦੋਂ ਆਪਣੇ ਦੋਸਤਾਂ 'ਚ ਬੈਠ ਕੇ ਮੌਕਾ ਮਿਲਦਾ ਤਾਂ ਮੈਂ ਫਿਰ ਨਿੰਮਾ ਮੁਸਕਰਾਉਂਦਾ ਨਹੀਂ, ਸਗੋਂ ਮੈਨੂੰ ਬਹਾਨਾ ਮਿਲ ਜਾਏ ਕਿ ਜ਼ੋਰ ਦੀ ਹੱਸਣਾ ਹੈ ਤਾਂ ਅਸੀਂ ਜ਼ੋਰ ਦੀ ਹੱਸਦੇ ਹਾਂ, ਔਰ ਆਸ ਪਾਸ ਆਦਮੀ ਵੀ ਹਿੱਲ ਜਾਂਦੇ ਆ ਵੀ ਪਤਾ ਨਹੀਂ ਕੀ ਗੱਲ ਹੋਈ। ਔਰ ਫਿਰ ਲੋਕ ਜਾਂ ਜਿਹੜੇ ਸਾਡੇ ਕਲੀਗ ਨੇ ਦੇਖਣ ਆਉਂਦੇ ਨੇ ਵੀ ਦੇਖੀਏ ਕੀ ਹੋ ਰਿਹਾ, ਦੇਖੀਏ ਅਸੀਂ ਵੀ ਸ਼ਾਮਿਲ ਹੋ ਜਾਈਏ, ਉਹ ਲੋਕ ਫਿਰ ਉਸ ਗੱਲ ਨੂੰ ਮੂਰਖਤਾ ਜਾਂ ਗਵਾਰਪਣ ਦੀ ਨਿਸ਼ਾਨੀ ਸਮਝੇ, ਸਗੋਂ ਉਹ ਜੋ ਉਦਾਸ ਬੈਠੇ ਕਿਸੇ ਕੋਨਿਆਂ ਵਿੱਚ ਲੱਗ ਕੇ ਉਹ ਵੀ ਉਸ ਹਾਸੇ ਵਿੱਚ ਸ਼ਾਮਿਲ ਹੋਣ ਲਈ ਬਾਹਰ ਨਿਕਲ ਆਉਂਦੇ ਨੇ। ਇਸ ਕਰਕੇ ਹੱਸਣਾ ਉਹ ਠੱਠੇ ਮਾਰ ਕੇ ਹੱਸਣਾ ਬਹੁਤ ਜ਼ਰੂਰੀ ਹੈ। ਫਿਰ ਇੱਥੇ ਲਿਖਿਆ ਹੈ ਵੀ ਲੋਕ ਗੰਭੀਰ ਅਤੇ ਸਿਆਣਾ ਦਿਖਣ ਲਈ ਮੁਸਕਰਾਉਣ ਦੀ ਆਦਤ ਪਾ ਰਹੇ ਨੇ। ਕੋਈ ਦਿਨ ਆਵੇਗਾ ਕਿ ਹਾਸਾ ਸੰਸਾਰ ਤੋਂ ਲੋਭ ਹੋ ਜਾਏਗਾ, ਇਸ ਦੇ ਨਾਲ ਸਾਡੀ ਰਹਿਣੀ ਬਹਿਣੀ ਅਤੇ ਸਾਹਿਤ ਵਿੱਚੋਂ ਉੱਚੀ ਉੱਚੀ ਹਸਾਉਣ ਵਾਲੇ ਠੱਠੇ ਅਤੇ ਮਖੌਲ ਵੀ ਉੱਡ ਰਹੇ ਨੇ, ਨਿੱਕੀਆਂ ਬਰੀਕ ਮੁਸਕਾਣਾਂ ਜਿਹੜੀਆਂ ਨੇ ਉਹ ਗੱਲਾਂ ਵੱਧ ਰਹੀਆਂ ਨੇ। ਅਗਲੇ ਪੈਰੇ 'ਚ ਪੇਜ ਨੰਬਰ 30 ਨੰਬਰ ਪੇਜ 'ਤੇ ਲੇਖਕ ਲਿਖਦਾ ਹੈ ਹਾਸੇ ਦੇ ਨਾਲ ਦੂਜੀ ਗੱਲ ਹੈ ਕੂਕਣਾ, ਉੱਚਾ ਕੂਕਣ ਦੀ ਆਦਤ ਵੀ ਜਾਂਦੀ ਰਹੀ ਹੈ। ਤੁਸੀਂ ਪਿੰਡਾਂ ਵਿੱਚ ਵੇਖਿਆ ਹੋਣਾ ਹੈ ਕਿਵੇਂ ਇੱਕ ਬੱਕਰੀਆਂ ਚਰਨ ਵਾਲਾ ਆਜੜੀ, ਯਾਨੀ ਭੇਡਾਂ ਚਰਨ ਵਾਲਾ ਆਜੜੀ ਇੱਕ ਟੱਕੀ ਉੱਤੇ, ਟੱਕੀ ਦਾ ਮਤਲਬ ਹੈ ਜੋ ਪਹਾੜੀ ਏਰੇ ਉਸ ਵਿੱਚ ਉਚਾਈ ਨਿਚਾਈ ਹੁੰਦੀ ਹੈ, ਟੱਕੀ ਦਾ ਮਤਲਬ ਵੀ ਜਦੋਂ ਉਚਾਈ ਹੁੰਦੀ ਹੈ ਨਾ ਪਹਾੜ ਦੀ ਗੋਲ ਉਚਾਈ, ਉਸਨੂੰ ਟੱਕੀ ਕਹਿੰਦੇ, ਇੱਕ ਟੱਕੀ 'ਤੇ ਖਲੋਤਾ ਹੋਇਆ ਦੂਜੀ ਟੱਕੀ 'ਤੇ ਭੱਜੀ ਜਾਂਦੀ ਬੱਕਰੀ ਦੇ ਪਿੱਛੋਂ ਵੱਟਾ ਵਾ ਕੇ ਜ਼ੋਰ ਦੀ ਚੀਕ ਲਾਉਂਦਾ, ਉਸਨੂੰ ਆਪਣੀ ਆਵਾਜ਼ 'ਤੇ ਬੜਾ ਮਾਣ ਹੁੰਦਾ। ਜਦੋਂ ਆਪਣੇ ਸਾਥੀ ਨੂੰ ਜੋ ਜ਼ਰਾ ਕੁ ਪਰਾਂ ਖੜੋਤਾ ਹੈ ਆਵਾਜ਼ ਮਾਰਦਾ ਤਾਂ ਵੀ ਲੋੜ ਤੋਂ ਵੱਧ ਉੱਚੀ ਚੀਕ ਕੇ ਉੱਚੀ ਚੀਕ ਕੱਢਦਾ, ਉਸਨੂੰ ਪਤਾ ਹੈ ਥੋੜ੍ਹੀ ਲੋੜ ਤੋਂ ਵਧੀਕ ਚੀਕ, ਉਸਨੂੰ ਪਤਾ ਹੈ ਕਿ ਥੋੜ੍ਹੀ ਲੋੜ ਤੋਂ ਉੱਚੀ ਵਧੀਕ ਚੀਕ ਕੱਢਦਾ, ਉਸਨੂੰ ਪਤਾ ਹੈ ਥੋੜ੍ਹੀ ਆਵਾਜ਼ ਵੀ ਪਹੁੰਚ ਜਾਏਗੀ। ਇੱਥੇ ਨਾ ਸਪੈਲਿੰਗ ਇੱਕ ਜਿਹੜਾ ਸੈਂਟੈਂਸ ਹੈ ਉਹ ਫਾਲਤੂ ਦਾ, ਇਸ ਨੂੰ ਠੀਕ ਕਰ ਲੈਣਾ। ਇੱਥੇ ਲਿਖਿਆ ਉਸਨੂੰ ਪਤਾ ਹੈ ਕਿ ਥੋੜ੍ਹੀ ਲੋੜ ਤੋਂ ਵਧੀਕ ਚੀਕ ਉੱਚੀ ਚੀਕ ਕੱਢਦਾ, ਇਹ ਜਿਹੜਾ ਸੈਂਟੈਂਸ ਠੀਕ ਕਰ ਲੈਣਾ। ਉਸਨੂੰ ਪਤਾ ਹੈ ਥੋੜ੍ਹੀ ਆਵਾਜ਼ ਵੀ ਪਹੁੰਚ ਜਾਏਗੀ, ਪਰ ਉਸਨੂੰ ਤਾਂ ਆਪਣੀ ਕੂਕ ਉੱਤੇ ਫਿਕਰ ਹੈ, ਉਸਨੂੰ ਜ਼ੋਰ ਦੀ ਚੀਕ ਕੇ ਬੁਲਾਉਣ 'ਤੇ ਫਿਕਰ ਹੈ, ਅਤੇ ਉਸਨੂੰ ਜ਼ੋਰ ਦੀ ਆਵਾਜ਼ ਵਿੱਚ ਇੱਕ ਅਨੋਖਾ ਰਸ ਲੱਭਦਾ ਹੈ। ਅੱਜ ਕੱਲ੍ਹ ਤਾਂ ਮੋਬਾਈਲ ਹੈ, ਫੋਨ ਹੈ, ਔਰ ਲੋਕ ਜਿਹੜੇ ਹੈ ਨਾ ਉਹ ਦੂਜੇ ਨੂੰ ਬੁਲਾਉਣ ਵਾਸਤੇ ਬੜੇ ਸਲੋਅ ਫੋਨ ਕਰ ਦਿੰਦੇ ਨੇ, ਪਰ ਪੁਰਾਣੇ ਸਮੇਂ ਵਿੱਚ ਇੱਕ ਕਿਲੇ 'ਤੇ ਖੜੋਤਾ ਬੰਦਾ ਦੂਜੇ ਕਿਲੇ ਦੀ ਫਸੀਲ ਯਾਨੀ ਦੀਵਾਰ 'ਤੇ ਖੜੋਤੇ ਬੰਦੇ ਨੂੰ ਜਦੋਂ ਮੈਸੇਜ ਭੇਜਦਾ ਸੀ ਤਾਂ ਉਹ ਬਹੁਤ ਜ਼ੋਰ ਦੀ ਕੂਕ ਕੇ ਭੇਜਦਾ ਸੀ, ਔਰ ਇਸ ਤਰ੍ਹਾਂ ਦੇ ਸਿਸਟਮ ਹੁੰਦੇ ਸੀ ਵੀ ਇਸ ਜਗ੍ਹਾ ਖੜਾ, ਇਹਦੇ ਆਕਾਰ ਪ੍ਰਕਾਰ ਇੱਦਾਂ ਦਾ ਹੁੰਦਾ ਸੀ ਵੀ ਇੱਥੇ ਖੜਾ ਬੰਦੇ ਦੀ ਜੋ ਆਵਾਜ਼ ਹੈ ਨਾ ਉਹ ਕਿਤਨੇ ਕਿਲੋਮੀਟਰ ਦੂਰ ਉਸ ਜਗ੍ਹਾ 'ਤੇ ਜਾ ਕੇ ਸੁਣੀ ਜਾ ਸਕਦੀ ਸੀ। ਜਿਹੜੇ ਸ਼ਿਲਪਕਾਰ ਸੀ, ਜਿਹੜੇ ਪੁਰਾਣੇ ਸਮੇਂ ਦੇ ਲੋਕ ਸੀ, ਉਹ ਇਸ ਤਰ੍ਹਾਂ ਦੇ ਮਹਿਲ, ਇਸ ਤਰ੍ਹਾਂ ਦੇ ਜਗ੍ਹਾ ਬਣਾਉਂਦੇ ਸੀ ਵੀ ਥੋੜ੍ਹੀ ਆਵਾਜ਼ ਵੀ ਬੋਲੀ ਹੋਈ ਬਹੁਤ ਦੂਰ ਤੱਕ ਸਾਫ਼ ਸੁਣਾਈ ਦੇਵੇ। ਇਸ ਤਰ੍ਹਾਂ ਦੇ ਮਹਿਲਾਂ ਬਾਰੇ ਜਿਹੜੀਆਂ ਚਰਚਾ ਨੇ ਨਾ ਉਹ ਭਾਰਤੀ ਪੁਰਾਣੇ ਆਰਕੀਟੈਕਚਰ ਦੀਆਂ ਕਹਾਣੀਆਂ ਵਿੱਚ ਦੇਖੀਆਂ ਸੁਣੀਆਂ ਜਾ ਸਕਦੀਆਂ ਨੇ। ਅਤੇ ਇਸ ਤਰ੍ਹਾਂ ਲੋਕ ਬੜਾ ਉੱਚਾ ਬੋਲਦੇ ਸੀ, ਆਪਣੇ ਮੈਸੇਜ ਭੇਜਦੇ ਸੀ। ਇੱਥੇ ਲਿਖਿਆ ਉਸਨੂੰ ਪਤਾ ਹੈ ਕਿ ਥੋੜ੍ਹੀ ਲੋੜ ਤੋਂ ਵਧੀਕ ਉੱਚੀ ਚੀਕ ਕੱਢਦਾ ਹੈ, ਉਸਨੂੰ ਪਤਾ ਹੈ ਕਿ ਥੋੜ੍ਹੀ ਆਵਾਜ਼ ਵੀ ਪਹੁੰਚ ਜਾਏਗੀ, ਪਰ ਉਸਨੂੰ ਤਾਂ ਆਪਣੀ ਕੂਕ 'ਤੇ ਫਖਰ ਹੈ ਅਤੇ ਉਸਨੂੰ ਜ਼ੋਰ ਦੀ ਆਵਾਜ਼ ਵਿੱਚ ਅਨੋਖਾ ਰਸ ਲੱਭਦਾ। ਇੱਕ ਤਾਂ ਆਪਣੀ ਆਵਾਜ਼ 'ਤੇ ਫਖਰ ਹੈ, ਦੂਜਾ ਉਸਨੂੰ ਮਜ਼ਾ ਆਉਂਦਾ।
ਜੋ ਕਮਰਿਆਂ ਦੇ ਅੰਦਰ ਬਹਿ ਕੇ ਘੁਸਮੁਸ ਕਰਨ ਵਾਲੇ ਨੂੰ ਮਾਲੂਮ ਨਹੀਂ ਹੋ ਸਕਦੀ। ਇਹ ਸਿੱਧੇ ਸਾਦੇ ਲੋਕ ਜਦ ਆਪਸ ਵਿੱਚ ਮਿਲਦੇ ਜਾਂ ਗੱਲਾਂ ਕਰਦੇ ਨੇ ਤਾਂ ਵੀ ਉਨਾ ਹੀ ਉੱਚਾ ਬੋਲਦੇ ਨੇ ਜਿੰਨਾ ਘੁੱਟ ਕੇ ਜੱਫੀ ਪਾਉਂਦੇ। ਜਿਹੜੇ ਆਮ ਪੇਂਡੂ ਆਮ ਦਿਲੀ ਲੋਕ ਨੇ, ਦਿਲੋਂ ਤੋਂ ਪਿਆਰ ਕਰਨ ਵਾਲੇ ਚਾਹੁਣ ਵਾਲੇ ਲੋਕ ਨੇ, ਜਿੱਦਾਂ ਘੁੱਟ ਕੇ ਇੱਕ ਦੂਜੇ ਜੱਫੀ ਪਾਉਂਦੇ, ਗਲੇ ਮਿਲਦੇ ਜ਼ੋਰ ਦੀ, ਉਨਾ ਹੀ ਉੱਚਾ ਚੀਕਦੇ ਹੈ ਔਰ ਕੂਕਦੇ ਹੈ। ਉਹਨਾਂ ਦੇ ਮਨ ਨੂੰ ਠੰਡ ਪੈਂਦੀ ਹੈ ਔਰ ਦੂਜੇ ਦੇ ਮਨ ਨੂੰ ਵੀ ਬੜੀ ਠੰਡਕ ਜਾਂ ਤਸੱਲੀ ਮਿਲਦੀ ਹੈ, ਕਿਉਂਕਿ ਜ਼ੋਰ ਦੀ ਹੱਸਣਾ ਔਰ ਜ਼ੋਰ ਦੀ ਕੂਕਣਾ ਇਹ ਮਨੁੱਖੀ ਸੁਭਾਅ ਦੇ ਇਸ ਤਰ੍ਹਾਂ ਦੇ ਕੂਲਰ ਮੰਨ ਲਓ ਜੇ ਠੰਡੇ ਤਪਦੇ ਮਨਾਂ ਨੂੰ ਠੰਡਕ ਪਾਉਂਦੇ ਨੇ। ਹੁਣ ਅਸੀਂ ਲਾਸਟ ਪੈਰਾ ਪੜ੍ਹਦੇ ਹਾਂ। ਪਰ ਤਹਿਜ਼ੀਬ ਜੋ ਅੱਜ ਕੱਲ੍ਹ ਦੇ ਸੰਸਕਾਰ ਨੇ ਉਹ ਇਸ ਤੋਂ ਉਲਟ ਨੇ, ਤਹਿਜ਼ੀਬ ਇਸ ਦੇ ਉਲਟ ਹੈ, ਸੱਭਿਅਤਾ ਇਸ ਦੇ ਉਲਟ ਹੈ। ਨਵੀਂ ਰੋਸ਼ਨੀ ਦੇ ਵਧਣ ਨਾਲ ਮਨੁੱਖਾਂ ਦੀ ਆਵਾਜ਼ ਮੱਧਮ ਪੈ ਰਹੀ ਹੈ। ਡਾਕਟਰ ਟੈਗੋਰ ਵੀ ਬੜੀ ਹੌਲੀ ਹੌਲੀ, ਇਹਦਾ ਗੁਰਬਾਣੀ ਜ਼ਿਕਰ ਆਉਂਦਾ ਹੈ, ਸਪਤ ਪਤਾਲ ਕੀ ਬਾਣੀ, ਵੀ ਤੂੰ ਗੁਰਬਾਣੀ ਜ਼ਿਕਰ ਆਉਂਦੇ ਜਦੋਂ ਬੰਦਾ ਬੁੱਢਾ ਹੋ ਜਾਂਦਾ ਨਾ, ਉਹ ਇੰਨਾ ਸਲੋ ਬੋਲਦਾ, ਇੰਨਾ ਸਲੋ ਬੋਲਦਾ ਹੈ ਜਿੱਦਾਂ ਸੱਤ ਪਤਾਲਾਂ ਦੇ ਥੱਲੋਂ ਖੂਹ 'ਚੋਂ ਆਵਾਜ਼ ਆਉਂਦੀ ਹੈ, ਕਲੀਅਰ ਨਹੀਂ ਹੁੰਦੀ। ਇਸ ਕਰਕੇ ਕਹਿੰਦੇ ਜੋ ਟੈਗੋਰ ਹੈ ਸਪਤ ਪਤਾਲ ਕੀ ਬਾਣੀ ਬੋਲਦਾ, ਇਹਨੇ ਬਹੁਤ ਸਲੋ ਬੋਲਦਾ। ਉਹ ਉਸਦੇ ਸਿਆਣੇ ਅਤੇ ਤਹਿਜ਼ੀਬ ਦੇ ਮਾਲਕ ਹੋਣ ਦੀ ਨਿਸ਼ਾਨੀ ਹੈ, ਕਿਉਂਕਿ ਉਹ ਠਹਿਰਾਵ ਵਾਲਾ ਔਰ ਰੱਬ ਨਾਲ ਜੁੜਿਆ ਬੰਦਾ ਹੈ। ਇਸ ਕਰਕੇ ਉਸਦੀ ਮੱਧਮ ਆਵਾਜ਼ ਦੀ ਸਿਆਣਪ ਅਤੇ ਤਹਿਜ਼ੀਬ ਦੀ ਨਿਸ਼ਾਨੀ ਮੰਨੀ ਜਾਂਦੀ ਹੈ। ਕਾਲਜਾਂ, ਦਫ਼ਤਰਾਂ, ਕਲੱਬਾਂ ਵਿੱਚ ਜਿੰਨਾ ਚੁੱਪ ਰਹਿਣ ਦਾ ਜਾਂ ਹੌਲੀ ਬੋਲਣ 'ਤੇ ਜ਼ੋਰ ਦਿੱਤਾ ਜਾਂਦਾ ਹੈ, ਉਹਨਾਂ ਕਿਸੇ ਹੋਰ ਗੱਲ 'ਤੇ ਨਹੀਂ। ਜਗ੍ਹਾ ਜਗ੍ਹਾ ਉਹ ਇਸ ਤਰ੍ਹਾਂ ਮੂੰਹ 'ਤੇ ਉਂਗਲੀ ਰੱਖਣ ਦੀਆਂ ਨਿਸ਼ਾਨੀਆਂ, ਜਗ੍ਹਾ ਜਗ੍ਹਾ ਹਸਪਤਾਲਾਂ 'ਚ, ਸਕੂਲਾਂ, ਕਾਲਜਾਂ, ਕਚਹਿਰੀਆਂ ਵਿੱਚ ਉਹ ਜਿਹੜੇ ਨਿਸ਼ਾਨ ਹੈ ਉਹ ਲੱਗੇ ਹੁੰਦੇ, ਕਿਉਂਕਿ ਉੱਚੀ ਬੋਲਣਾ, ਕੂਕਣਾ, ਯਾਨੀ ਦੂਜੇ ਨੂੰ ਡਿਸਟਰਬ ਕਰਨ ਦੇ ਔਰ ਗਲਤ ਗੱਲ ਹੈ, ਉਹਨਾਂ ਹੋਰ ਕਿਸੇ ਗੱਲ 'ਤੇ ਨਹੀਂ। ਜਿਉਂ ਜਿਉਂ ਸੰਸਾਰ ਤਰੱਕੀ ਕਰਦਾ ਜਾਂਦਾ ਹੈ ਤਿਉਂ ਤਿਉਂ ਮਨੁੱਖ ਦੀ ਆਵਾਜ਼ ਮੱਧਮ ਪੈਂਦੀ ਜਾਂਦੀ ਹੈ। ਪੜ੍ਹਿਆ ਹੋਇਆ ਸਿੱਖਾਂ ਨੂੰ ਕਹੋ ਜਰਾ ਸਤਿ ਸ਼੍ਰੀ ਅਕਾਲ ਦਾ ਜੈਕਾਰਾ ਤਾਂ ਛੱਡਣ, ਦੰਦਾਂ ਤੋਂ ਬਾਹਰ ਆਵਾਜ਼ ਨਹੀਂ ਨਿਕਲੇਗੀ। ਫਿਰ ਉਹ ਮਜ਼ਾਕ ਕਰਦਾ ਹੈ ਵੀ ਜਿਹੜੇ ਖਾਲਸੇ ਦੇ ਜੈਕਾਰੇ ਸੀ ਨਾ, ਜਿਹਨਾਂ ਜੈਕਾਰੇ ਨੂੰ ਸੁਣ ਕੇ ਔਰ ਦੁਸ਼ਮਣ ਫੌਜੀ 'ਚ ਭੱਜਣਾ ਪੈ ਜਾਂਦੀਆਂ ਸੀ, ਵੀ ਜਦੋਂ ਚਮਕੌਰ ਦੀ ਗੜੀ ਵੀ ਸਿੱਖ ਸੀ, ਮੁਗਲਾਂ ਨੇ ਉਹਨਾਂ ਦੇ ਜੈਕਾਰਿਆਂ ਤੋਂ ਅੰਦਾਜ਼ਾ ਲਿਆ ਵੀ ਪਤਾ ਨਹੀਂ ਕਿਤਨੇ ਕੁ 100 ਬੰਦੇ ਅੰਦਰ ਗੜੀ ਦੇ ਅੰਦਰ ਗੁਰਸਾਹਿਬ ਦੇ ਨਾਲ ਉੱਥੇ ਹਾਜ਼ਰ ਨੇ, ਅਤੇ ਜੈਕਾਰਿਆਂ ਤੋਂ ਲੱਗਦੇ ਬਹੁਤ ਸਾਰੇ, ਪਰ ਜਦੋਂ ਮੁਕਾਬਲਾ ਹੋਇਆ ਤਾਂ ਸਿਰਫ 40 ਨਿਕਲੇ। ਉਹਨਾਂ ਨੂੰ ਸਿੱਖਾਂ ਦੇ ਜੈਕਾਰਿਆਂ ਦੀ ਆਵਾਜ਼ 'ਤੇ ਬੜਾ ਡਰ ਲੱਗਦਾ ਸੀ। ਇਸੇ ਪ੍ਰਕਾਰ ਜਦੋਂ ਹਿੰਦੁਸਤਾਨ ਦੀਆਂ ਫੌਜਾਂ ਔਰ ਪਾਕਿਸਤਾਨ ਜਾਂ ਚਾਈਨਾ ਨਾਲ ਜਦੋਂ ਲੜਾਈ ਹੋਈ ਹਿੰਦੁਸਤਾਨ ਦੀ, ਉਸ ਸਮੇਂ ਜੋ ਸਿੱਖ ਰੈਜੀਮੈਂਟ ਸੀ ਜਦੋਂ ਉਹ ਹਮਲੇ ਕਰਦੇ ਸੀ, ਉਹਨਾਂ ਦੇ ਹਮਲੇ 'ਚ ਇੱਕ ਅਲੱਗ ਜੋਸ਼ ਹੁੰਦਾ ਸੀ, ਕਿਉਂਕਿ ਉਹਨਾਂ ਦੇ ਜੋ ਜੈਕਾਰੇ ਨੇ ਨਾ, ਉੱਚੀ ਜੈਕਾਰੇ, ਉਹਨਾਂ ਦੇ ਹੋਜ਼ ਜਿਹੜੇ ਨਾ, ਉਹਨਾਂ ਦੇ ਜੋਸ਼ ਨੂੰ ਹੋਰ ਬੁਲੰਦੀ ਦਿੰਦੇ ਸੀ ਔਰ ਜੋ ਦੁਸ਼ਮਣਾਂ ਦੇ ਦਿਲੋਂ ਤਰਹਿ ਜਾਂਦੇ ਸੀ, ਡਰ ਜਾਂਦੇ ਸੀ। ਇਸ ਕਰਕੇ ਸਿੱਖ ਫੌਜ ਵਿੱਚ, ਯਾਨੀ ਇਸ ਕਰਕੇ ਹਿੰਦੁਸਤਾਨ ਦੀ ਫੌਜ ਵਿੱਚ ਸਿੱਖ ਜੈਕਾਰਿਆਂ ਦੀ ਉੱਚਾ ਲਾਉਣ ਦੀ ਟ੍ਰੇਨਿੰਗ ਮਿਲਦੀ ਸੀ ਹਰ ਬੰਦੇ ਨੂੰ, ਪਰ ਜੋ ਗੱਲ ਇੱਕ ਸਿੱਖ ਦੇ ਮੂੰਹ ਜ਼ੋਰ ਦੀ ਉੱਚਾ ਜੈਕਾਰਾ ਲਾਉਣ ਦੀ ਹੈ, ਉਹ ਸਿੱਖਾਂ ਤੋਂ ਇਲਾਵਾ ਕਿਸੇ ਦੇ ਅੰਦਰੋਂ ਨਹੀਂ ਨਿਕਲਦੀ, ਉਹ ਅੰਦਰੋਂ ਨਿਕਲਣ ਵਾਲੀ ਜਿਹੜੀ ਗੱਲ ਹੈ। ਪਰ ਉਹ ਕਹਿੰਦਾ ਵੀ ਜਿਹੜੇ ਅੱਜ ਦੇ ਸਿੱਖ ਹੈ, ਜੇ ਉਹਨਾਂ ਨੂੰ ਜੈਕਾਰਾ ਲੈਣ ਲਈ ਕਹੋ ਨਾ, ਤਾਂ ਉਹਨਾਂ ਦੇ ਦੰਦਾਂ ਤੋਂ ਵੀ ਆਵਾਜ਼ ਬਾਹਰ ਨਹੀਂ ਨਿਕਲੇਗੀ। ਇਹ ਉਹ ਹਾਸੇ ਦੀ ਗੱਲ ਕਰਦਾ। ਉਹਨਾਂ ਨੂੰ ਇਹ ਨਹੀਂ ਪਤਾ ਕਿ ਜਿਨ੍ਹਾਂ ਜੈਕਾਰਿਆਂ ਦੇ ਜ਼ੋਰ ਨਾਲ ਥੋੜ੍ਹੇ ਜਿਹੇ ਸਿੱਖਾਂ ਨੇ ਦੁਸ਼ਮਣਾਂ ਦੀਆਂ ਠਾਠਾਂ ਮਾਰਦੀਆਂ ਫੌਜਾਂ ਨੂੰ ਕਈ ਘੰਟਿਆਂ ਤੱਕ ਰੋਕੀ ਰੱਖਿਆ ਸੀ। ਇੱਦਾਂ ਅਸੀਂ ਦੇਖਦੇ ਹਾਂ ਸਾਰਾਗੜ੍ਹੀ ਦੀ ਲੜਾਈ ਵਿੱਚ ਜਿਹੜੇ 22 ਫੌਜੀ ਸੀ, ਉਹਨਾਂ ਨੇ ਆਪਣੇ ਜੈਕਾਰਿਆਂ ਦੀ ਸਹਾਇਤਾ ਨਾਲ ਹੀ ਇੰਨੇ 10 ਲੱਖ ਪਠਾਣਾਂ ਦੀ ਫੌਜ ਨੂੰ, 10,000 ਮੇਰੇ ਖਿਆਲ ਪਠਾਣਾਂ ਦੀ ਫੌਜ ਨੂੰ ਕਿਤਨੇ ਘੰਟੇ ਕਿਤਨੇ ਦਿਨ ਰੋਕੀ ਰੱਖਿਆ ਸੀ। ਹੁਣ ਵੀ ਜੇ ਕਿਸੇ ਔਕੜ ਵਿੱਚ ਪਏ ਹੋਈਏ ਤਾਂ ਜਿਸ ਵੇਲੇ ਸਾਰੇ ਰਲ ਕੇ ਜ਼ੋਰ ਦਾ ਜੈਕਾਰਾ ਛੱਡਦੇ ਹਾਂ, ਉਸ ਵਿੱਚੋਂ ਸਾਰੇ ਸਿੱਖ ਇਤਿਹਾਸ ਦੀ ਅਕਾਲੀ ਗੂੰਜ ਸੁਣਾਈ ਦਿੰਦੀ। ਅਕਾਲੀ ਦਾ ਮਤਲਬ ਜਿਸ ਨੂੰ ਕਾਲ ਤੋਂ ਡਰ ਨਾ ਹੋਵੇ, ਜਿਸ ਨੂੰ ਮੌਤ ਦਾ ਡਰ ਨਾ ਹੋਵੇ, ਐਸੇ ਅਕਾਲੀ ਅਕਾਲੀ ਗੂੰਜ ਸੁਣਾਈ ਦਿੰਦੀ ਹੈ ਜੋ ਕੰਬਦੇ ਦਿਲਾਂ ਨੂੰ ਤਗੜਾ ਕਰਦੀ ਹੈ ਅਤੇ ਢਹਿੰਦੀਆਂ ਕਲਾ ਨੂੰ ਚੜ੍ਹਦੀਆਂ ਕਲਾ ਵਿੱਚ ਬਦਲ ਦਿੰਦੀ। ਇਸ ਤਰ੍ਹਾਂ ਜੋ ਲੇਖਕ ਹੈ ਨਾ ਤੇਜਾ ਸਿੰਘ, ਉਸ ਨੂੰ ਜ਼ੋਰ ਦੀ ਜੈਕਾਰੇ 'ਤੇ ਬੜਾ ਮਾਣ ਹੈ। ਇੱਕ ਪਾਸੇ ਔਰ ਸਿੱਖ ਇਤਿਹਾਸ 'ਚੋਂ ਗੁਰੂ ਨਾਨਕ ਸਾਹਿਬ ਦੇ ਨਿੰਮਾ ਨਿੰਮਾ ਮੁਸਕਰਾਉਣ ਦੀ ਗੱਲ, ਸਿਆਣਪ ਦੀ ਗੱਲ ਦੱਸਦੇ ਨੇ, ਦੂਜੇ ਪਾਸੇ ਖਾਲਸਾ ਫੌਜ ਜੈਕਾਰੇ ਲਾਉਣ ਦੀ ਤਾਕਤ ਨਾਲ ਜੰਗ ਜਿੱਤਣ ਦੀ ਜੋ ਗੁਣ ਹੈ ਉਸ ਨੂੰ ਉਹ ਵਡਿਆਉਂਦੇ ਨੇ। ਇਸ ਕਰਕੇ ਇਹ ਜੋ ਲੇਖ ਹੈ ਇਹ ਸਾਡੇ ਜੀਵਨ ਵਿੱਚ ਅਪਣਾਉਣਾ ਬਹੁਤ ਜ਼ਰੂਰੀ, ਮੈਂ ਸਮਝਦਾ ਬਹੁਤ ਜ਼ਰੂਰੀ ਹੈ, ਵੀ ਖੁੱਲ੍ਹ ਕੇ ਹੱਸਣਾ, ਖੁੱਲ੍ਹ ਕੇ ਕੂਕਣਾ ਔਰ ਗੱਜ ਕੇ ਜੈਕਾਰੇ ਲਾਉਣਾ, ਇਹ ਸਾਡੀ ਅੱਜ ਦੀ ਰਿਕੁਆਇਰਮੈਂਟ ਹੈ। ਅੱਜ ਜੇਕਰ ਸਾਡਾ ਮਨ ਢਹਿੰਦੀਆਂ ਕਲਾ ਵਿੱਚ ਹੈ, ਸਾਨੂੰ ਇਹ ਜ਼ਰੂਰ ਗੁਣ ਅਪਣਾਉਣੇ ਚਾਹੀਦੇ ਨੇ, ਠੱਠੇ ਮਾਰ ਕੇ ਹੱਸਣਾ, ਉੱਚਾ ਕੂਕਣਾ ਔਰ ਗੱਜ ਕੇ ਜੈਕਾਰੇ ਲਾਉਣਾ। ਹੁਣ ਅਸੀਂ ਇਸ ਦੀ ਟਿੱਪਣੀ ਪੜ੍ਹ ਲਈਏ। ਟਿੱਪਣੀ ਵਿੱਚ ਲਿਖਿਆ ਹੈ ਵੀ ਤੇਜਾ ਸਿੰਘ ਨੇ ਇਸ ਨਿਬੰਧ ਵਿੱਚ ਬੜਾ ਸਧਾਰਨ ਜਿਹਾ ਵਿਸ਼ਾ ਹੱਸਣਾ ਔਰ ਕੂਕਣਾ, ਇਸ ਦੇ ਕਈ ਸਾਰੇ ਐਸਪੈਕਟ ਪੱਖ ਉਜਾਗਰ ਕੀਤੇ ਨੇ। ਹੱਸਣ ਦੀ ਆਵਾਜ਼ ਦਾ ਸੰਬੰਧ
ਖੁੱਲ੍ਹ ਦਿਲੀ ਵਾਲੇ ਵਿਅਕਤਿਤਵ ਨਾਲ ਹੈ। ਬਚਪਨ ਅਤੇ ਜਵਾਨੀ ਹਾਸੇ ਵਾਲੀਆਂ ਗੱਲਾਂ ਨੇ, ਬੁਢਾਪਾ ਸਿਰਫ ਮੁਸਕਰਾਹਟ ਰਹਿ ਜਾਂਦੀ ਹੈ। ਹੱਸਣ ਦੇ ਕੁੱਕਰ ਨੂੰ ਤਹਿਜ਼ੀਬ ਯਾਨੀ ਸੱਭਿਅਤਾ ਵਿੱਚ ਹੁਣ ਜਗ੍ਹਾ ਨਹੀਂ ਮਿਲਦੀ, ਮੁਸਕਰਾਉਣਾ ਠੀਕ ਸਮਝਿਆ ਜਾਂਦਾ ਹੈ। ਹੱਸਣਾ ਅਤੇ ਕੁੱਕਣਾ ਮਨ ਦੀ ਸੱਚਾਈ ਨੂੰ ਪ੍ਰਗਟ ਕਰਦਾ ਹੈ, ਜੇ ਮੁਸਕਰਾਉਣਾ ਕਈ ਵਾਰ ਉਸ ਵਿੱਚ ਝੂਠ ਛੁਪਿਆ ਔਰ ਦੰਭ ਯਾਨੀ ਦਿਖਾਵਾ ਛੁਪਿਆ ਹੁੰਦਾ ਹੈ। ਆਪਣੇ ਅੰਦਰ ਦੀ ਕਾਲਕ ਨੂੰ ਛੁਪਾਉਣ ਲਈ ਮੁਸਕਰਾਉਣਾ ਜਿਹੜਾ ਨਾ ਉਹ ਬਹੁਤ ਵੱਡਾ ਹਥਿਆਰ ਹੈ। ਗੁਰੂ ਨੇ ਲੇਖਕ ਨੇ ਗੁਰੂ ਨਾਨਕ ਟੈਗੋਰ ਜਾਂ ਹੋਰ ਵਿਅਕਤੀਆਂ ਨੂੰ ਧੀਮੀ ਸੁਰ ਵਾਲੇ ਤਹਿਜ਼ੀਬ ਵਾਲੇ ਵਿਅਕਤੀਆਂ ਵੱਲੋਂ ਗਿਣਿਆ, ਪਰ ਉੱਚੀ ਹੇਕ ਵਿੱਚ ਉੱਚੀ ਸੁਰ ਦੇ ਹੱਕ ਵਿੱਚ ਉਸਨੇ ਬੇਵਾਕ ਆਜੜੀ ਦੀ ਗੱਲ ਔਰ ਖਾਲਸਾ ਫੌਜਾਂ ਦੇ ਉਦਾਹਰਣ ਦਿੱਤੇ ਨੇ। ਲਘੂ ਆਕਾਰ ਦਾ ਛੋਟੇ ਆਕਾਰ ਦਾ ਲੇਖ ਹੈ। ਇਸ ਵਿੱਚ ਲੇਖਕ ਨੇ ਇੱਕੋ ਸਮੇਂ ਇਤਿਹਾਸ ਦੀ ਗੱਲ, ਜੀਵਨ ਦੀ ਗੱਲ ਔਰ ਜੋ ਦਰਸ਼ਨ ਯਾਨੀ ਫਿਲੋਸਫੀ ਦੀ, ਦਰਸ਼ਨ ਦਾ ਮਤਲਬ ਫਿਲੋਸਫੀ, ਉਸਨੂੰ ਅੰਗ ਸੰਗ ਨਾਲ ਰੱਖਿਆ ਅਤੇ ਸ਼ੈਲੀ ਨੂੰ ਬੋਲਚਾਲ ਅਤੇ ਵਰਤੋਂ ਵਿਹਾਰ ਦੇ ਖੇਤਰ ਨਾਲ, ਜੋ ਸ਼ੈਲੀ ਉਸਦੇ ਸ਼ਬਦ ਦੀ ਚੋਣ ਹੈ, ਉਸਨੂੰ ਉਸਨੇ ਆਮ ਲੋਕਾਂ ਨਾਲ ਜੋੜੀ ਰੱਖਿਆ। ਇਸੇ ਕਰਕੇ ਪੂਰਾ ਲੇਖ ਇੱਕੋ ਪ੍ਰਕਾਰ ਆਖਰ ਤੱਕ ਉਹ ਚੱਲਦਾ ਰਹਿੰਦਾ। ਹੁਣ ਅਸੀਂ ਇਸੇ ਪ੍ਰਸ਼ਨ ਉੱਤਰਾਂ ਦੀ ਗੱਲ ਕਰਦੇ ਹਾਂ। ਕੁਸ਼ਚਨ ਹੈ, ਪੁਰਾਣੇ ਸਮੇਂ ਵਿੱਚ ਖੁਸ਼ੀ ਮੂੰਹ ਨਾਲ ਜ਼ਾਹਰ ਕਰਨ ਦੇ ਕੀ ਤਰੀਕੇ ਸਨ, ਉਸ ਨਾਲ ਕੀ ਲਾਭ ਸੀ? ਇੱਥੇ ਲਿਖਿਆ ਹੱਸਣਾ ਅਤੇ ਕੁੱਕਣਾ ਮੂੰਹ ਨਾਲ ਖੁਸ਼ੀ ਜ਼ਾਹਰ ਕਰਨ ਦੇ ਤਰੀਕੇ ਸਨ। ਇਸ ਦੇ ਕੀ ਲਾਭ ਸੀ? ਇਸ ਨਾਲ ਫੇਫੜਿਆਂ ਦੀ ਕਸਰਤ ਹੋ ਜਾਂਦੀ ਸੀ, ਤਰੇਲੀ ਜਿਹੜੀ ਮੂੰਹ 'ਤੇ ਤਰੇਲੀ ਆ ਜਾਂਦੀ ਸੀ। ਔਰ ਦੂਸਰੀ ਗੱਲ, ਇਸ ਹੱਸਦੇ ਜਾਂ ਕੂਕਦੇ ਬੰਦੇ ਨੂੰ ਵੇਖਣ ਸੁਣਨ ਵਾਲੇ ਦੀ ਤਬੀਅਤ ਵੀ ਖੁਸ਼ ਹੋ ਜਾਂਦੀ ਸੀ ਔਰ ਸਾਰੇ ਪਾਸੇ ਖੁਸ਼ੀ ਦੀ ਲਹਿਰ ਜਾਂ ਪ੍ਰਸੰਨਤਾ ਦੀ ਲਹਿਰ ਹੱਸਣ ਅਤੇ ਕੂਕਣ ਨਾਲ ਦੌੜ ਜਾਂਦੀ ਸੀ। ਹਾਸੇ ਉੱਤੇ ਹੌਲੀ ਹੌਲੀ ਉਮਰ ਦਾ ਕੀ ਪ੍ਰਭਾਵ ਪੈਂਦਾ ਹੈ? ਹੁਣ ਇੱਥੇ ਲੇਖਕ ਲਿਖਦਾ ਹੈ, ਜੋ ਬਚਪਨ ਅਤੇ ਜਵਾਨੀ ਉਸ ਵਿੱਚ ਬਹੁਤ ਹੱਸਿਆ ਜਾਂਦਾ ਹੈ ਕਿਉਂਕਿ ਉਹ ਉਮਰ ਹੈ, ਪਰ ਜਿੱਦਾਂ ਜਿੱਦਾਂ ਉਮਰ ਢਲਦੀ ਹੈ ਮੂੰਹ 'ਤੇ ਝੁਰੜੀਆਂ ਪੈਂਦੀਆਂ ਨੇ, ਸਾਡੇ ਹਰਵਾੜਿਆਂ ਦੇ ਜਿਹੜੇ ਪੇਚ ਹੈ ਢਿੱਲੇ ਪੈਂਦੇ ਹੈ ਔਰ ਹਾਸਾ ਮੁਸਕਰਾਹਟ ਵਿੱਚ ਬਦਲ ਜਾਂਦਾ। ਕੀ ਮੁਸਕਰਾਉਣਾ ਹਾਸੇ ਦਾ ਦੂਜਾ ਰੂਪ ਹੈ? ਇੱਥੇ ਲਿਖਿਆ ਨਹੀਂ, ਮੁਸਕਰਾਉਣਾ ਹਾਸੇ ਦਾ ਉਲਟਾ ਰੂਪ ਹੈ। ਹੱਸਣਾ ਜਿੱਥੇ ਮਨ ਦੀ ਸੱਚਾਈ ਨੂੰ ਬਿਆਨ ਕਰਦਾ, ਮੁਸਕਰਾਉਣ ਵਿੱਚ ਮਨ ਦੀ ਸੱਚਾਈ ਨੂੰ ਛੁਪਾਉਣ ਵਾਲਾ ਜਿਹੜਾ ਉਸ ਹੈਸੀਅਤ ਹੈ, ਯਾਨੀ ਬੰਦੇ ਦੇ ਅੰਦਰ ਦਿਖਾਵਾ ਜਿਹੜਾ ਉਹ ਮੁਸਕਰਾਉਣ ਨਾਲ, ਮੁਸਕਰਾਹਟ ਜਿਹੜੀ ਜ਼ਿਆਦਾ ਦਿਖਾਵੇ ਵਾਲੀ ਗੱਲ ਹੈ। ਅਤੇ ਇਸ ਵਿੱਚ ਦੇਖਿਆ ਵੀ ਅਜੋਕੇ ਸਮੇਂ ਵਿੱਚ ਵਿਅਕਤੀ ਖੁਸ਼ੀ ਜ਼ਾਹਰ ਕਰਨ ਲਈ ਹੱਸਣਾ ਕਤਰਾਉਂਦਾ ਕਿਉਂ ਹੈ? ਅੱਜ ਦੇ ਸਮੇਂ ਲੋਕ ਹੱਸਣਾ ਕਿਉਂ ਨਹੀਂ ਚਾਹੁੰਦੇ, ਮੁਸਕਰਾਉਂਦੇ ਕਿਉਂ ਨੇ? ਕਿਉਂਕਿ ਹੱਸਣਾ ਅਤੇ ਕੁੱਕਣਾ ਬਦਤਮੀਜ਼ੀ, ਬੇਤਮੀਜ਼ੀ ਅਤੇ ਗਵਾਰਪੁਣੇ ਦੀ ਨਿਸ਼ਾਨੀ ਸਮਝਿਆ ਜਾਂਦਾ ਹੈ। ਕਈ ਲੋਕ ਉੱਚੀ ਹੱਸਣ ਦੀ ਆਵਾਜ਼ ਨੂੰ ਕਮਜ਼ੋਰ ਦਿਮਾਗ ਹੋਣ ਕਰਕੇ ਸਹਿਣ ਨਹੀਂ ਕਰ ਸਕਦੇ ਔਰ ਸਿਆਣਾ ਦਿਸਣ ਲਈ ਜੋ ਦਿਖਾਵਾ ਕਰਨਾ ਪੈਂਦਾ, ਉਸ ਲਈ ਸਾਨੂੰ ਮੁਸਕਰਾਉਣ ਲਈ ਪਹਿਲ ਦਿੱਤੀ ਜਾਂਦੀ ਹੈ। ਹੱਸਣ ਨੂੰ ਪਿਛੜੇਪਣ ਦੀ ਜਾਂ ਗਵਾਰਪੁਣੇ ਦੀ ਨਿਸ਼ਾਨੀ ਸਮਝਿਆ ਜਾਂਦਾ ਹੈ। ਆਜੜੀ, ਜੋ ਆਜੜੀ ਯਾਨੀ ਜੋ ਗਾਈਆਂ ਮੱਝਾਂ ਚਾਰਦੇ ਨੇ, ਆਜੜੀ ਦਾ ਕੂਕਣ ਪਿੱਛੇ ਕੀ ਮੰਤਵ ਹੈ? ਜਦੋਂ ਉੱਚੀ ਚੀਕ ਮਾਰ ਕੇ ਬੁਲਾਉਂਦਾ ਉਹਦਾ ਕੀ ਮਤਲਬ ਹੈ? ਉਹਨੂੰ ਆਪਣੀ ਆਵਾਜ਼ ਦੀ, ਜੋ ਆਵਾਜ਼ 'ਤੇ ਬੜਾ ਫਖਰ ਹੁੰਦਾ, ਉਸ ਨੂੰ ਉੱਚੀ ਕੂਕਣ ਨਾਲ ਬੜਾ ਅਨੋਖਾ ਰਸ ਮਿਲਦਾ ਔਰ ਉਸਨੂੰ ਆਪਣੀ ਆਵਾਜ਼ 'ਤੇ ਬੜਾ ਮਾਣ ਹੈ। ਇਸ ਕਰਕੇ ਆਪਣੀ ਆਵਾਜ਼ ਦਾ ਪ੍ਰਯੋਗ ਉਹ ਦੂਜੇ ਆਜੜੀਆਂ ਨੂੰ ਜਾਂ ਆਪਣੇ ਭੇਡਾਂ ਬੱਕਰੀਆਂ ਨੂੰ ਬੁਲਾਉਣ ਦੇ ਲਈ ਕਰਦਾ ਹੈ। ਅੱਗੇ ਲਿਖਿਆ, ਲੇਖਕ ਅਨੁਸਾਰ ਅੱਜ ਦੀ ਤਹਿਜ਼ੀਬ ਕਿਸ ਗੱਲ 'ਤੇ ਜ਼ੋਰ ਦਿੰਦੀ ਹੈ? ਉਹ ਕਹਿੰਦਾ ਹੈ, ਸਮਾਂ ਬਦਲ ਚੁੱਕਿਆ ਹੈ, ਸਮਾਂ ਜਿਹੜਾ ਨਵਾਂ ਆ ਚੁੱਕਿਆ ਹੈ। ਜੋ ਅੱਛੇ ਲੋਕ ਨੇ, ਸਿਆਣੇ ਲੋਕ ਨੇ, ਤਹਿਜ਼ੀਬ ਵਾਲੇ ਲੋਕ ਨੇ, ਉਹ ਮੁਸਕਰਾਉਣ ਨੂੰ ਪਹਿਲ ਦਿੰਦੇ ਨੇ। ਹੌਲੀ ਬੋਲਣਾ, ਚੁੱਪ ਰਹਿਣਾ, ਇਹ ਤਹਿਜ਼ੀਬ ਜਾਂ ਸਾਊਪਣੇ ਦੀ ਨਿਸ਼ਾਨੀ ਮੰਨੇ ਜਾਂਦੇ ਹੈ। ਹੁਣ ਸੱਤਵਾਂ ਕੁਸ਼ਚਨ ਹੈ, ਜਿਉਂ ਜਿਉਂ ਸੰਸਾਰ ਤਰੱਕੀ ਕਰੀ ਜਾਂਦਾ ਹੈ ਅਤੇ ਉਹ ਤੋਂ ਮਨੁੱਖ ਦੀ ਆਵਾਜ਼ ਮੱਧਮ ਪੈ ਜਾਂਦੀ ਹੈ, ਲੇਖਕ ਦੇ ਇਸ ਕਥਨ ਬਾਰੇ ਤੁਹਾਡੀ ਕੀ ਰਾਏ ਹੈ? ਇਹ ਰਾਏ ਨਾਲ ਅਸੀਂ ਪੂਰੀ ਤਰ੍ਹਾਂ ਸਹਿਮਤ ਹਾਂ ਕਿਉਂਕਿ ਪੁਰਾਣੇ ਸਮੇਂ ਵਿੱਚ ਜਦੋਂ ਲੋਕਾਂ ਕੋਲ ਜ਼ਿਆਦਾ ਪੜ੍ਹਾਈ ਲਿਖਾਈ, ਜ਼ਿਆਦਾ ਅੱਜ ਜੀ ਅਖੌਤੀ ਸਮਝਦਾਰੀ ਨਹੀਂ ਹੁੰਦੀ ਸੀ ਅਤੇ ਲੋਕ ਹੱਸਣ ਨੂੰ, ਗਾਉਣ ਨੂੰ, ਨੱਚਣ ਨੂੰ ਔਰ ਕੂਕਣ ਨੂੰ ਆਪਣੇ ਮਨ ਪਰਚਾਵੇ ਦੇ ਤੌਰ 'ਤੇ ਔਰ ਆਪਣੀ ਕਲਾ ਦੇ ਤੌਰ 'ਤੇ ਇਸਤੇਮਾਲ ਕਰਦੇ ਸੀ, ਪਰ ਜਿੱਦਾਂ ਜਿੱਦਾਂ ਸਮਾਂ ਬੀਤਦਾ ਗਿਆ, ਪੜ੍ਹਾਈ ਦਾ ਜ਼ੋਰ ਬਣਦਾ ਗਿਆ, ਉਸ ਤਰ੍ਹਾਂ ਹੌਲੀ ਹੌਲੀ ਤਹਿਜ਼ੀਬ ਯਾਨੀ ਸੱਭਿਅਤਾ ਵਿੱਚੋਂ ਹੱਸਣਾ ਅਤੇ ਕੂਕਣਾ ਵਰਗੇ ਜੋ ਮਨੁੱਖੀ ਖੁਸ਼ੀ ਦੇ ਜੋ ਪ੍ਰਤੀਕ ਮੰਨੇ ਆ, ਖੁਸ਼ੀ ਦੇ ਜੋ ਸਾਧਨ ਸੀ, ਉਹ ਹੁਣ ਹੌਲੀ ਹੌਲੀ ਗਾਇਬ ਹੁੰਦੇ ਜਾ ਰਹੇ ਹੈ ਕਿਉਂਕਿ ਹੱਸਣਾ ਅਤੇ ਕੂਕਣਾ ਗਾਇਬ ਹੁੰਦੇ ਜਾ ਰਹੇ ਹੈ। ਇਸ ਕਰਕੇ ਜੋ ਮਨੁੱਖ ਹੈ ਹੌਲੀ ਹੌਲੀ ਸਟ੍ਰੈਸ ਦਾ, ਉਦਾਸੀ ਦਾ, ਇਕੱਲੇਪਨ ਦਾ ਅਤੇ ਗਮ ਦਾ ਸ਼ਿਕਾਰ ਹੁੰਦਾ ਜਾ ਰਿਹਾ, ਜਿਸ ਦਾ ਉਸਦੇ ਮਨ ਔਰ ਤਨ 'ਤੇ ਫਰਕ ਪੈ ਰਿਹਾ। ਇਸ ਕਰਕੇ ਕਵੀ ਦਾ, ਲੇਖਕ ਦਾ ਮੰਨਣਾ ਤੇਜਾ ਸਿੰਘ ਦਾ ਵੀ ਹੱਸਣਾ ਅਤੇ ਕੂਕਣਾ ਜ਼ਿੰਦਗੀ 'ਚ ਇੱਕ ਅੰਗ ਹੋਣਾ ਚਾਹੀਦਾ। ਅਗਲੇ ਕੁਸ਼ਚਨ ਦਾ ਵੀ ਇਹ ਸਵਾਲ ਜਵਾਬ ਹੋ ਸਕਦਾ ਹੈ, ਅੱਜ ਦੇ ਸੰਦਰਭ ਵਿੱਚ, ਅੱਜ ਦੇ ਰੈਫਰੈਂਸ ਵਿੱਚ ਲੇਖਕ ਦੇ ਵਿਚਾਰਾਂ ਦਾ ਲੇਖਾ ਜੋਖਾ ਕਰੋ। ਵੀ ਇਸ ਵਿੱਚ ਦੱਸਿਆ ਵੀ ਅਸੀਂ ਅੱਜ ਦੇ ਸੰਦਰਭ ਵਿੱਚ ਲੇਖਕ ਦੇ ਵਿਚਾਰਾਂ ਦਾ ਲੇਖਾ ਜੋਖਾ ਕਰਦੇ ਹਾਂ ਤਾਂ ਸਾਨੂੰ ਇਹ ਪਤਾ ਲੱਗਦਾ, ਹੱਸਣਾ ਅਤੇ ਕੂਕਣਾ ਭਾਵੇਂ ਮਨੁੱਖੀ ਖੁਸ਼ੀ ਦੇ
ਜ਼ਾਹਰ ਕਰਨ ਦੇ ਸਾਧਨ ਨੇ, ਪਰ ਅੱਜ ਦਾ ਤਹਿਜ਼ੀਬ, ਸੱਭਿਅਤਾ, ਪੜ੍ਹਾਈ ਲਿਖਾਈ ਔਰ ਆਧੁਨਿਕ ਹੋਣ ਦੀ ਜੋ ਦੌੜ ਹੈ, ਉਸ ਵਿੱਚ ਇਹ ਸਾਰੇ ਜੋ ਗੁਣ ਨੇ, ਹੱਸਣਾ, ਕੂਕਣਾ, ਇਹ ਸਾਰੇ ਗੁਣ ਗਾਇਬ ਹੁੰਦੇ ਜਾ ਰਹੇ ਨੇ, ਜਿਸ ਕਰਕੇ ਮਨੁੱਖ ਉਦਾਸੀ, ਇਕੱਲੇਪਨ ਅਤੇ ਸਟ੍ਰੈਸ ਯਾਨੀ ਦਬਾਅ ਦਾ ਸਾਹਮਣਾ ਕਰ ਰਿਹਾ ਹੈ। ਦੁਨੀਆ ਵਿੱਚ ਭੀੜ ਵਿੱਚ ਹੋਣ ਦੇ ਬਾਵਜੂਦ ਜੋ ਮਨੁੱਖ ਹੈ ਉਹ ਇਕੱਲਾ ਮਹਿਸੂਸ ਕਰਦਾ ਹੈ, ਉਦਾਸ ਮਹਿਸੂਸ ਕਰਦਾ ਹੈ, ਪਰ ਜੇ ਉਸ ਨੂੰ ਹੱਸਣਾ ਅਤੇ ਕੂਕਣਾ ਇਹ ਦਵਾਈ ਦੇ ਦਿੱਤੀ ਜਾਏ ਤਾਂ ਉਸਦਾ ਜੋ ਇਕੱਲਾਪਨ ਹੈ, ਉਸਦਾ ਜੋ ਉਹ ਉਦਾਸੀ ਹੈ, ਦੁੱਖ ਹੈ, ਉਹ ਦੂਰ ਕੀਤਾ ਜਾ ਸਕਦਾ ਹੈ। ਮੈਨੂੰ ਆਸ ਹੈ ਆਪ ਜੀ ਨੂੰ ਇਹ ਪਾਠ, ਜਿੱਦਾਂ ਮੈਨੂੰ ਇਹ ਪਾਠ ਬੜਾ ਚੰਗਾ ਲੱਗਿਆ, ਆਪ ਜੀ ਨੂੰ ਚੰਗਾ ਲੱਗੇਗਾ। ਆਪਣੇ ਮਨ ਦੀ ਉਦਾਸੀ ਨੂੰ ਦੂਰ ਕਰਨ ਲਈ ਆਪਣੇ ਸਾਥੀਆਂ ਨਾਲ, ਆਪਣੇ ਸੰਗੀ ਸਾਥੀਆਂ ਮਿੱਤਰਾਂ ਨਾਲ, ਆਪਣੇ ਨੇੜਲੇ ਲੋਕਾਂ ਨਾਲ ਜ਼ਰੂਰ ਖੁੱਲ੍ਹ ਕੇ ਹੱਸੋ, ਖੁੱਲ੍ਹ ਕੇ ਗੱਲ ਕਰੋ, ਔਰ ਜੇ ਕੋਈ ਤੁਹਾਨੂੰ ਦੋਸਤ ਜਾਂਦਾ ਮਿਲਦਾ ਤਾਂ ਬੇਬਾਕ ਹੋ ਕੇ ਉਸਨੂੰ ਜ਼ੋਰ ਦੀ ਕੂਕ ਕੇ ਆਵਾਜ਼ ਮਾਰੋ ਤਾਂ ਕਿ ਉਹ ਤੁਹਾਡੇ ਨਾਲ ਘੁੱਟ ਕੇ ਗਲਵੱਕੜੀ ਪਾ ਲਵੇ। ਆਪ ਜੀ ਦੇ ਇਸ ਬਾਰੇ ਕੋਈ ਪਰਸਨਲ ਵਿਚਾਰ ਹੋਣ ਜ਼ਰੂਰ ਕਮੈਂਟ ਬਾਕਸ ਵਿੱਚ ਮੇਰੇ ਨਾਲ ਸ਼ੇਅਰ ਕਰੋ। ਆਪ ਜੀ ਦੇ ਸਵਾਲਾਂ ਦੇ, ਆਪਦੇ ਆਪਣੇ ਐਕਸਪੀਰੀਅੰਸ ਮੈਂ ਜ਼ਰੂਰ ਇਸ ਅਗਲੀਆਂ ਵੀਡੀਓ ਵਿੱਚ ਸ਼ੇਅਰ ਕਰਾਂਗਾ। ਮੈਨੂੰ ਆਸ ਹੈ ਆਪ ਜੀ ਨੂੰ ਵੀਡੀਓ ਪਸੰਦ ਆਏਗੀ। ਇਸ ਨੂੰ ਆਪਣੇ ਸਾਥੀ ਵਿਦਿਆਰਥੀਆਂ ਨੂੰ ਜ਼ਰੂਰ ਸ਼ੇਅਰ ਕਰੋ, ਬੈੱਲ ਆਈਕੋਨ ਨੂੰ ਜ਼ਰੂਰ ਦਬਾਓ ਤਾਂ ਕਿ ਆਉਣ ਵਾਲੇ ਵੀਡੀਓ ਅਸੀਂ ਤੁਹਾਡੇ ਨਾਲ ਛੇਤੀ ਤੋਂ ਛੇਤੀ ਸ਼ੇਅਰ ਕਰ ਸਕੀਏ। ਮੈਨੂੰ ਆਸ ਹੈ ਆਪ ਜੀ ਲੇਟੈਸਟ ਸਿਲੇਬਸ ਡਾਊਨ ਕਰ ਲਿਆ ਹੋਵੇਗਾ, ਡਾਊਨਲੋਡ ਕਰ ਲਿਆ ਹੋਵੇਗਾ। ਜੇ ਨਹੀਂ ਕੀਤਾ ਤਾਂ ਥੱਲੇ ਦਿੱਤੇ ਲਿੰਕ ਤੋਂ ਤੁਸੀਂ ਜ਼ਰੂਰ ਡਾਊਨਲੋਡ ਕਰੋ ਔਰ ਇਸ ਯਾਤਰਾ ਵਿੱਚ ਸਾਡੇ ਨਾਲ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਵੀਆਂ ਵੀਡੀਓ ਸਮੇਂ ਸਿਰ ਪ੍ਰਾਪਤ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲ ਹੀ ਬੈੱਲ ਆਈਕੋਨ ਦੇ ਬਟਨ ਨੂੰ ਦਬਾਓ। ਜੇਕਰ ਇਹ ਵੀਡੀਓ ਆਪ ਨੂੰ ਪਸੰਦ ਆਏ ਤਾਂ ਲਾਈਕ ਕਰੋ ਅਤੇ ਇਸ ਵੀਡੀਓ ਨੂੰ ਹੋਰਾਂ ਨਾਲ ਵੱਧ ਤੋਂ ਵੱਧ ਸ਼ੇਅਰ ਕਰੋ।